ਇਸ ਤਰ੍ਹਾਂ ਸਾਈਡ ਤੋਂ ਸਟੱਡ ਲਾ ਕੇ ਏਸੀ ਨੂੰ ਤੋਂ ਅਲੱਗ ਕਰ ਲੈਣਾ ਇਹਨੂੰ। ਅਤੇ ਇਸ ਤਰ੍ਹਾਂ ਦੇ ਬਣੇ ਹੁੰਦੇ ਨੇ, ਥੋੜ੍ਹੇ ਅਲੱਗ ਅਲੱਗ ਹੋ ਸਕਦੇ ਨੇ ਵੱਖਰੇ ਵੱਖਰੇ ਏਸੀ ਦੇ। ਅਤੇ ਏਸੀ ਨੂੰ ਆਹ ਜਾਲੀਆਂ ਜੋ ਹੈ ਇਹਨਾਂ 'ਤੇ ਇਹਨਾਂ ਨੂੰ ਬਾਹਰ ਕੱਢਣਾ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਬਾਹਰ ਕੱਢ ਲੈਣਾ। ਥੋੜ੍ਹਾ ਜਿਹਾ ਉੱਪਰ ਚੱਕਣ 'ਤੇ ਥੱਲੇ ਦਬਾ ਕੇ ਉੱਪਰ ਚੱਕ ਦਿਓ ਔਰ ਇਹ ਜਾਲੀ ਨੂੰ ਬਾਹਰ ਕੱਢ ਲਓ। ਦੇਖੋ ਕਿਸ ਤਰ੍ਹਾਂ ਇਹ 'ਤੇ ਜਾਲਾ ਜੰਮਿਆ। ਇਸੇ ਕਰਕੇ ਏਸੀ ਦੀ ਕੂਲਿੰਗ ਜਿਹੜੀ ਬੜੀ ਘੱਟ ਹੁੰਦੀ ਆ। ਅਤੇ ਅਸੀਂ ਸਮਝ ਲੈਂਦੇ ਹਾਂ ਕਿ ਇਹਦੇ ਵਿੱਚ ਗੈਸ ਕਮੀ ਆ ਜਾਂ ਕੋਈ, ਆਪਾਂ ਮਕੈਨਿਕ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਬਿਲਕੁਲ ਸੌਖਾ। ਔਰ ਆਹ ਦੇਖ ਲਓ ਜਾਲੀ ਇਹਦਾ ਕੀ ਹੱਲ ਬਣਿਆ ਪਿਆ। ਇਹ ਮਹੀਨੇ 'ਚ ਇੱਕ ਵਾਰ ਜ਼ਰੂਰ ਸਫਾਈ ਕਰਨੀ ਚਾਹੀਦੀ। ਇਸ ਤਰ੍ਹਾਂ ਇਹਦੇ ਵਿੱਚ ਵੀ ਜਾਲਾ ਆ ਗਿਆ ਥੋੜ੍ਹਾ ਥੋੜ੍ਹਾ, ਇਹਨੂੰ ਕੱਪੜੇ ਦੇ ਨਾਲ ਸਾਫ਼ ਕਰਨਾ ਔਰ ਸਾਲ ਦੇ ਵਿੱਚ ਇੱਕ ਵਾਰ ਵੈਕਿਊਮ ਜ਼ਰੂਰ ਕਰਾ ਲੈਣਾ ਚਾਹੀਦਾ। ਅਤੇ ਏਸੀ ਦੀ ਲਾਈਫ ਕਾਫੀ ਵੱਧ ਜਾਂਦੀ ਇਹਦੇ ਨਾਲ। ਉਹ ਦੇਖ ਲਓ ਵਿੱਚ ਜਾਲਾ। ਇਹਨੂੰ ਇਸ ਤਰ੍ਹਾਂ ਇੱਕ ਪਾਈਪ ਲੈ ਕੇ ਇਹਨੂੰ ਪਾਣੀ ਦੀ ਉਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਧੋਣਾ, ਸਾਫ਼ ਕਰਨਾ। ਔਰ ਇੱਕ ਬੁਰਸ਼ ਲੈ ਲੈਣਾ ਜੋ ਦੰਦਾਂ ਵਾਲਾ ਕੋਈ ਫਾਲਤੂ ਪਿਆ ਹੁੰਦਾ, ਉਹ ਬੁਰਸ਼ ਨਾਲ ਇਹਦੇ ਨਾਲ ਸਫਾਈ ਕਰਨੀ ਚਾਹੀਦੀ ਆ। ਅਤੇ ਡਿਟਰਜੈਂਟ ਜਾਂ ਸਰਫ ਨਾਲ ਵੀ ਇਹਨੂੰ ਧੋ ਦੇਣਾ। ਆਹ ਦੇਖ ਲਓ ਕਿਸ ਤਰ੍ਹਾਂ ਜਾ ਰਹੀ ਹੈ ਮੈਲ ਇਕੱਠੀ ਹੋ ਕੇ। ਇਹੀ ਜਾਲਾ ਜੋ ਹੈ ਏਸੀ ਦੀ ਕੂਲਿੰਗ ਘੱਟ ਕਰ ਦਿੰਦਾ। ਜਾਲੀਆਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਇਸੇ ਤਰ੍ਹਾਂ ਏਸੀ 'ਤੇ ਵੀ ਕੱਪੜਾ ਮਾਰ ਲੈਣਾ। ਇਸ ਤਰ੍ਹਾਂ ਇਹ ਤਾਂ ਹੁੰਦਾ ਤਾਂ ਵੈਸੇ ਵੈਕਿਊਮ ਨਾਲ ਹੈ ਵਧੀਆ, ਪਰ ਥੋੜ੍ਹਾ ਥੋੜ੍ਹਾ ਬੜੀ ਸਾਵਧਾਨੀ ਨਾਲ ਇਹਨੂੰ ਸਾਫ਼ ਕਰ ਦੇਣਾ। ਔਰ ਜਾਲੀਆਂ ਨੂੰ ਉਸੇ ਜਗ੍ਹਾ 'ਤੇ ਜੋ ਇਹਨਾਂ ਦੀ ਜਗ੍ਹਾ ਬਣੀ ਹੁੰਦੀ ਸਟੱਡ ਸਿਸਟਮ ਜਿਹਾ ਹੁੰਦਾ, ਉਹਦੇ ਵਿੱਚ ਅੜਾ ਕੇ ਅੱਗੇ ਧੱਕ ਕੇ ਇਹਨੂੰ ਦਬਾ ਦਿਓ, ਤਾਂ ਇੱਥੇ ਕਰਕੇ ਦਬਾ ਦਿਓ। ਅਤੇ ਬਿਲਕੁਲ ਉਸੇ ਤਰ੍ਹਾਂ ਹੀ ਉਹ ਢੱਕਣ ਜੋ ਹੈ ਇਹਦੇ ਉੱਪਰ ਲੱਗਾ ਸੀ ਉਹਨੂੰ ਵੀ ਇਸੇ ਤਰ੍ਹਾਂ ਹੀ ਫਿੱਟ ਕਰ ਦੇਣਾ। ਮਾਮੂਲੀ ਜਿਹਾ ਦਬਾਉਣਾ ਪੈਂਦਾ, ਸਿਰਫ ਸਹੀ ਜਗ੍ਹਾ 'ਤੇ ਰੱਖ ਕੇ ਦਬਾਓ। ਓਕੇ, ਥੈਂਕ ਯੂ।